ਵਾਹਿਗੁਰੂ ਜੀ, ਲਵਪ੍ਰੀਤ ਸਿਰਫ 17 ਸਾਲ ਦਾ ਹੈ ਔਰ ਤੁਸੀਂ ਦੇਖ ਪਾ ਰਹੇ ਹੋ ਲਵਪ੍ਰੀਤ ਚੰਗੀ ਤਰ੍ਹਾਂ ਤੁਰਨ ਫਿਰਨ ਦੇ ਵਿੱਚ ਸਮਰੱਥ ਨਹੀਂ ਹੈਗਾ। ਇਸ ਦੇ ਨਾਲ ਨਾਲ ਲਵਪ੍ਰੀਤ ਮੈਂਟਲੀ ਰਿਟਾਰਡਡ ਕੈਟਾਗਰੀ ਦੇ ਵਿੱਚ ਵੀ ਆਉਂਦਾ ਹੈ। ਬਾਵਜੂਦ MR ਪੇਸ਼ੈਂਟ ਹੋਣ ਦੇ, ਇਹ ਬੱਚਾ ਪੜ੍ਹਾਈ ਦੇ ਵਿੱਚ ਬੇਹੱਦ ਕਾਬਿਲ, ਬੇਹੱਦ ਹੁਸ਼ਿਆਰ ਹੈ। ਜਿਹੜੀਆਂ 2 ਸਟਿਕਸ ਦੇ ਉੱਪਰ ਇਹ ਤੁਰਦਾ ਸੀਗਾ, ਉਸਦੇ ਵਿੱਚੋਂ ਜਦ ਇੱਕ ਸਟਿਕ ਟੁੱਟ ਗਈ ਤਾਂ ਪਰਿਵਾਰ ਦੇ ਆਰਥਿਕ ਹਾਲਾਤ ਇਸ ਤਰ੍ਹਾਂ ਦੇ ਨਹੀਂ ਸੀਗੇ ਕਿ ਉਹ ਦੁਬਾਰਾ ਇਹਨੂੰ ਬੱਚੇ ਨੂੰ ਲੈ ਕੇ ਦੇ ਸਕਣ। ਦਿਹਾੜੀਦਾਰ ਬਾਪੂ ਜਿੰਨਾ ਕੁ ਹੋ ਸਕਿਆ ਸਾਈਕਲ ਦੇ ਉੱਪਰ ਬਿਠਾ ਕੇ ਇਸ ਬੱਚੇ ਨੂੰ ਸਕੂਲ ਛੱਡ ਆਉਂਦਾ ਸੀਗਾ, ਬਟ ਇਹ ਰੋਜ਼ ਕਰਨਾ ਪੋਸੀਬਲ ਨਹੀਂ ਹੋ ਪਾ ਰਿਹਾ ਸੀਗਾ, ਜਿਸ ਦੇ ਕਰਕੇ ਲਵਪ੍ਰੀਤ ਦੀ ਪੜ੍ਹਾਈ ਪਿੱਛੇ ਪੈਣੀ ਸ਼ੁਰੂ ਹੋ ਗਈ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਲਵਪ੍ਰੀਤ ਦੇ ਪਰਿਵਾਰ ਨੇ ਅਪੀਲ ਕੀਤੀ ਕਿ ਸਾਡੇ ਬੱਚੇ ਨੂੰ ਇੱਕ ਬੈਟਰੀ ਓਪਰੇਟਡ ਟ੍ਰਾਈਸਾਈਕਲ ਦੀ ਸੇਵਾ ਕੀਤੀ ਜਾਵੇ ਔਰ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਰਹਿ ਕੇ ਹਮੇਸ਼ਾ ਦੀ ਤਰ੍ਹਾਂ ਜੈਟ ਸਿੰਘ ਟਰੱਸਟ ਨੇ ਅੱਗੇ ਵੱਧ ਕੇ ਮੋਢਾ ਲਾਇਆ ਔਰ ਇਸ ਬੱਚੇ ਨੂੰ ਇਸ ਬੈਟਰੀ ਓਪਰੇਟਡ ਟ੍ਰਾਈਸਾਈਕਲ ਦੀ ਸੇਵਾ ਸਿਰਫ 48 ਘੰਟੇ ਦੇ ਵਿੱਚ ਪੂਰੀ ਕਰਕੇ ਦਿੱਤੀ। ਸੋ ਬਹੁਤ ਬਹੁਤ ਸ਼ੁਕਰ ਹੈ ਗੁਰੂ ਸਾਹਿਬ ਦਾ, ਬਹੁਤ ਬਹੁਤ ਸ਼ੁਕਰ ਹੈ ਜੈਟ ਸਿੰਘ ਟਰੱਸਟ ਦਾ ਔਰ ਉਹਨਾਂ ਦੇ ਸਹਿਯੋਗੀਆਂ ਦਾ, ਜੋ ਹਮੇਸ਼ਾ ਹੀ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਦੇ ਹੈ, ਚਾਹੇ ਉਹ ਪੇਸ਼ੈਂਟਸ ਦੀ ਕਿਸੇ ਦੀ ਮਦਦ ਕਰਨੀ ਹੋਵੇ, ਚਾਹੇ ਇਸ ਤਰ੍ਹਾਂ ਦੇ ਬੱਚਿਆਂ ਦੀ ਟ੍ਰਾਈਸਾਈਕਲ ਤੋਂ ਲੈ ਕੇ ਫੀਸ ਤੋਂ ਲੈ ਕੇ ਹਰੇਕ ਤਰੀਕੇ ਦੀ ਸੇਵਾ ਦੇ ਵਿੱਚ ਸਹਿਯੋਗ ਕਰਨਾ ਹੋਵੇ। ਤੁਸੀਂ ਦੇਖ ਪਾ ਰਹੇ ਹੋ ਲਵਪ੍ਰੀਤ ਕਿੰਨਾ ਕੁ ਜ਼ਿਆਦਾ ਖੁਸ਼ ਹੈ। ਇਹ ਬੈਟਰੀ ਓਪਰੇਟਡ ਟ੍ਰਾਈਸਾਈਕਲ ਇਸ ਬੱਚੇ ਲਈ ਫਰਾਰੀ ਕਾਰ ਤੋਂ ਘੱਟ ਅਹਿਮੀਅਤ ਨਹੀਂ ਰੱਖਦੀ, ਇਸ ਦੇ ਨਾਲ ਇਹਦੀ ਮੋਬਿਲਿਟੀ ਪੋਸੀਬਲ ਹੋ ਪਾ ਰਹੀ ਹੈ। ਇਸ ਦੇ ਨਾਲ, ਇਸ ਸੇਵਾ ਦੇ ਨਾਲ ਇਹ ਬੱਚਾ ਦੁਬਾਰਾ ਆਪਣੀ ਪੜ੍ਹਾਈ ਚੰਗੀ ਤਰ੍ਹਾਂ ਕਰ ਪਾਏਗਾ। ਹੁਣ ਸੰਗਤ ਨੂੰ ਕਿਆ ਬੇਨਤੀ ਹੈ? ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਵੀਡੀਓਜ਼ ਨੂੰ ਲਗਾਤਾਰ ਵੱਡੇ ਪੈਮਾਨੇ 'ਤੇ ਸ਼ੇਅਰ ਕਰਦੇ ਰਹੋ ਤਾਂ ਕਿ ਲਵਪ੍ਰੀਤ ਵਰਗੇ ਬੱਚੇ ਬੱਚੀਆਂ ਸਾਨੂੰ ਕੰਟੈਕਟ ਕਰ ਸਕਣ ਔਰ ਉਹਨਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਸਕੇ। ਆਪਣੇ ਸ਼ੇਅਰ ਦੀ ਵੈਲਿਊ ਸਮਝਦੇ ਹੋਏ, ਹੈ ਨਾ, ਉਸ ਅਕਾਲ ਪੁਰਖ ਦੀ ਬਲੈਸਿੰਗਸ ਅਰਨ ਕਰਦੇ ਹੋਏ ਵੀਡੀਓਜ਼ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲੋ। ਤੁਹਾਡਾ ਇੱਕ ਸ਼ੇਅਰ ਨਾ ਸਿਰਫ ਜ਼ਿੰਦਗੀਆਂ ਬਚਾ ਰਿਹਾ ਹੈ, ਇਹ ਜ਼ਿੰਦਗੀਆਂ ਬਦਲ ਰਿਹਾ ਹੈ। ਸੋ ਸੰਗਤ ਜੀ, ਬੇਨਤੀ ਪ੍ਰਵਾਨ ਕਰਿਓ ਔਰ ਜੈਟ ਸਿੰਘ ਟਰੱਸਟ ਦਾ ਹਮੇਸ਼ਾ ਹੀ ਤਰ੍ਹਾਂ ਬਹੁਤ ਬਹੁਤ ਧੰਨਵਾਦ ਹੈ। ਫਤਿਹ ਦੀ ਸਾਜਨਾ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।